ਜਿਵੇਂ ਕੰਗਣਾ ਰਣੌਤ ਐਂ ਵੱਖਦੀ ਫਿਰਦੀ ਹੈ, ਵੱਖ ਵੱਖ ਕਰਦੀ ਹੈ, ਅਤੇ ਅਸਲ ਗੱਲ ਸੋਚੇ ਤਾਂ ਪ੍ਰਧਾਨ ਮੰਤਰੀ ਨੂੰ ਚਾਹੀਦੀ, ਉਹਨੂੰ ਤਾਂ ਜੇਲ੍ਹ ਭੇਜੇ, ਇਹੀਆਂ ਗੰਦੀਆਂ ਬੁੜੀਆਂ ਗੰਦੀਆਂ ਹੋ ਗਈਆਂ, ਦੇਸ਼ ਗੰਦਾ ਹੋ ਜੂਗਾ, ਦੇਸ਼ ਬਚੂਗਾ ਕਾਹਦੇ ਸਾਰੇ? ਉੱਦਾਂ ਗੰਦੀ ਫਿਲਮਾਂ ਬਣਾ ਲਈਆਂ, ਨੱਚਲੀ ਟੋਪੀ ਲਾਈ ਅਤੇ ਐਂ ਕਰ ਲਾਂਗੀਆਂ, ਧੀਆਂ ਭੈਣਾਂ ਤਾਂ ਲੋਕ ਬਚਣਗੇ ਕਿਵੇਂ? ਇਹ ਤਾਂ ਨੇ ਜੋ ਕੁੱਤੇ ਮਗਰ ਵਾਲੇ ਇਸ ਤਰ੍ਹਾਂ ਨਾ ਕਰੇ, ਇਹ ਤਾਂ ਨੇ ਜੋ ਕੁੱਤੇ ਮਗਰ ਵਾਲੇ ਇਸ ਤਰ੍ਹਾਂ ਨਾ ਕਰੇ, ਉਹ ਤਾਂ ਭਾਈ ਜੇਲ੍ਹ ਦੀ ਹੱਕਦਾਰ ਹੈ, ਹੋਰ ਲੋਕ ਸਿਆਣੀ ਹੋ ਜਾਣਗੇ, ਐਂ ਤਾਂ ਨਾ ਕੋਈ ਕਰੂਗਾ? ਪ੍ਰਧਾਨ ਮੰਤਰੀ ਨੇ ਤਾਂ ਇਹ ਅਪੀਲ ਕਰਦੇ ਹਾਂ ਵੀ ਸਨਮਾਨ ਦੀ ਹੱਕਦਾਰ ਨਹੀਂ ਹੈ, ਹੋਰ ਬੁੜੀਆਂ ਕੁੜੀਆਂ ਲੋਕਾਂ ਦੀਆਂ ਬੱਚੀਆਂ ਵਿਗੜ ਜਾਣਗੀਆਂ, ਉਹਦਾ ਸਨਮਾਨ ਨਾ ਕਰੇ, ਤਦ ਗਲਤ ਛੇਤਰਾਂ ਦਾ ਹਾਰ ਪਾਵੇ, ਉਹਦਾ ਸਨਮਾਨ ਨਾ ਕਰੇ, ਤਦ ਗਲਤ ਛੇਤਰਾਂ ਦਾ ਹਾਰ ਪਾਵੇ। ਬਠਿੰਡਾ ਦੀ 80 ਸਾਲਾਂ ਬੇਬੇ ਮਹਿੰਦਰ ਕੌਰ ਕੰਗਣਾ ਰਣੌਤ ਤੋਂ ਕਾਫੀ ਖਫਾ ਨੇ। ਅਦਾਕਾਰਾ ਨੇ ਗੱਲ ਹੀ ਐਸੀ ਕੀਤੀ ਕਿ ਹਰ ਪਾਸੇ ਵਿਰੋਧ ਹੋ ਰਿਹਾ ਹੈ। ਕੰਗਣਾ ਨੇ ਭਾਰਤ ਨੂੰ 1947 ਚ ਮਿਲੀ ਆਜ਼ਾਦੀ ਨੂੰ ਭੀਖ ਦੱਸਿਆ ਸੀ ਤੇ ਕਿਹਾ ਸੀ ਕਿ ਅਸਲੀ ਆਜ਼ਾਦੀ ਤਾਂ 2014 ਚ ਮਿਲੀ। ਬਸ ਮਹਿੰਦਰ ਕੌਰ ਕਿਵੇਂ ਚੁੱਪ ਰਹਿੰਦੇ, ਇਸੇ ਲਈ ਹੁਣ ਇਹ ਕੰਗਣਾ ਨੂੰ ਖੂਬ ਕੋਸ ਰਹੇ ਨੇ। ਨਹੀਂ ਜੀ, ਖੂਨ ਡੋਲ ਕੇ ਮਿਲੀ, ਇੱਕ ਫਾਂਸੀ ਦੇ ਰੱਸੇ ਚੁੰਮ ਕੇ ਮਿਲੀ ਹੈ, ਸੂਰਮੀਆਂ ਮਾਮਲੇ ਸੂਰਮੇ ਬੱਚਿਆਂ ਨੇ ਆਜ਼ਾਦੀ ਲਈ ਖੂਨ ਡੋਲ ਕੇ, ਖੂਨ ਅਤੇ ਫਾਂਸੀ ਦੇ ਰੱਸੇ ਗਲਾਂ 'ਚ ਪਵਾਏ ਹੈ ਅਤੇ ਕੁਰਬਾਨੀਆਂ ਕੀਤੀਆਂ ਗੁਰੂਆਂ ਪੀਰਾਂ ਨੇ, ਗੁਰੂਆਂ ਨੇ ਬੱਚੇ ਕੰਧਾਂ ਚੜਾਏ ਹੈ, ਸਰਾਭੇ ਵਰਗਿਆਂ ਨੇ, ਭਗਤ ਸਿੰਘ ਵਰਗਿਆਂ ਨੇ, ਵਿਚਾਰ ਕੇ ਬੋਲਣਾ ਚਾਹੀਦਾ, ਜਿੰਨਾ ਬੋਲੇ ਉਹਨਾਂ ਵਿਚਾਰੇ, ਕਿ ਇਸ ਤਰ੍ਹਾਂ ਵੱਖ ਵੱਖ ਨਹੀਂ ਕਰਨਾ ਚਾਹੀਦਾ ਵੀ ਮੈਨੂੰ ਪੈਦਲ ਮਿਲ ਗਿਆ, ਪੈਦਲ ਨਾਲ ਨਹੀਂ ਜਾਣਾ, ਦੇਸ਼ ਵਸਾਵੇ, ਦੇਸ਼ ਦੀ ਤਰੱਕੀ ਪਾਵੇ, ਦੇਸ਼ ਦੀ ਉਸਤਤੀ ਕਰੇ। ਵੈਸੇ ਬੇਬੇ ਤੇ ਕੰਗਣਾ ਦਾ ਨਾਤਾ ਪੁਰਾਣਾ ਹੈ। ਪਿਛਲੇ ਸਾਲ ਜਦੋਂ ਦਿੱਲੀ ਦੇ ਬਾਰਡਰ ਤੇ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਕੰਗਣਾ ਨੇ ਇਸੇ ਬੇਬੇ ਦੀ ਫੋਟੋ ਟਵੀਟ ਕਰ ਲਿਖਿਆ ਸੀ ਕਿ ਐਸੇ ਲੋਕ 100 ਰੁਪਏ 'ਚ ਮਿਲ ਜਾਂਦੇ ਨੇ। ਉਦੋਂ ਦਾਦੀ ਬਿਲਕਿਸ ਨਾਲ ਮਹਿੰਦਰ ਕੌਰ ਦੀ ਤੁਲਨਾ ਕੀਤੀ ਗਈ ਸੀ। ਮਹਿੰਦਰ ਕੌਰ ਨੇ ਉਦੋਂ ਵੀ ਕੰਗਣਾ ਨੂੰ ਪੂਰਾ ਟਕਾ ਕੇ ਜਵਾਬ ਦਿੱਤਾ ਸੀ ਤੇ ਹੁਣ ਇਸ ਅਦਾਕਾਰਾ ਨੂੰ ਚੰਗੀਆਂ ਸੁਣਾ ਰਹੇ ਨੇ। ਵੈਸੇ ਕੰਗਣਾ ਆਜ਼ਾਦੀ ਵਾਲੇ ਬਿਆਨ ਤੇ ਐਸਾ ਫਸੀ ਹੈ ਕਿ ਉਸ ਖਿਲਾਫ ਕੇਸ ਵੀ ਦਰਜ ਹੋ ਚੁੱਕੇ ਨੇ ਤੇ ਮੰਗ ਹੋ ਰਹੀ ਹੈ ਕਿ ਉਸ ਕੋਲੋਂ ਪਦਮ ਸ਼੍ਰੀ ਪੁਰਸਕਾਰ ਵਾਪਿਸ ਲਿਆ ਜਾਵੇ। ਬਿਊਰੋ ਰਿਪੋਰਟ, ਪੰਜਾਬ ਤੱਕ।